स्वागत है किसान वीरों तुहाडा यूट्यूब चैनल सिद्ध कडेरी फार्मिंग दे विच। किसान वीरों अज जिहड़ी वीडियो बना रहे हैं पिंड चूड़चक मोगे जिले का पिंड है, तो नाल इहदे दौलतपुरा पिंड रह जांदा। इस पिंड दे विचों वीडियो पहलां बहुत बनाईआं है, कुदरती गल है भी इस घर दे विचों दोस्तो इह पहली वीडियो बनाउण लगे हैं। हालांकि जो चैनल की शुरुआत की है नीली रावी नसल के झोटे जिहड़े यूट्यूब उत्ते उन्होंने वीडियो बनाउणियां शुरू कीतियां, तो उन्होंने बाकी सारे लगभग कवर करते। एक झोटा रह गया जिहड़ा कोहेनूर चूड़चक पिंड दे विच है, यह भी चैंपियन बनिया सीगा शायद पटियाले 2017 के मेले दे विच, जिहड़ा इह 2017 वाले मेले च चैंपियन बनिया सीगा। तो इस घर दे विचों दोस्तो इह पहली वीडियो बनाउण लगे हैं। अज की वीडियो जी बनाने का मकसद वो तीन पशु बाई ने वकाऊ किए हैं, पर नाल थोनू सामने कोहेनूर खड़ा है, ये भी थोनू दिखा देंगे। वैसे दिखावे इनू कोई बहुता तोर के नहीं दिखाते, क्योंकि इदू बाद इहदी स्पैशल वीडियो बनावे मौसम बदलने ते। नाल इस दी माँ भी बाई जी होरां दे कोल है, सामने जी मज है यदा बच्चा ये जरा कोहेनूर झोटा। एक धी बाई को इस टाइम जी गबण है इस झोटे की इन्हों के कोल है, वह भी थोनू वीडियो दिखा देंगे। तो मेन जी वीडियो है दोस्तों वो खास जी रहूगी, वो इस करके भी एक थोनू ग्रेडड मझां च एक मझ दिखाउणी है, जिहड़े मेलियां दे विच जाके दुध जिहड़ा चवाया किन्ना क दुध दित्ता बाई दसूगा आपां नूं। चंगी संभाली भी बहुत वड्डे हवाने की मझ है, ये वकाऊ है, एक ये विक्री दे विच। ते एक इधर झोटी होर बहुत सोहनी है, ये भी ग्रेडड पर चंगे दुध वाली झोटी है। सो दो नगत दोस्तों इस साइड तो तुसी सामने देख रहे हो जिहड़े विक्री दे विच है, ते तीजी ग्रेडड झोटी ये है। थण हवाने का यदा भी कोई अंत नहीं, बहुत सोहनी तैयार हुई भी है, ये भी विक्री च है। सो वीडियो में अंत तक देखो, जिहड़ा पशु पसंद आ जाए आपकी तसली करके तुसी इत्थों खरीद सकदे हो। आओ बाई जी उन्हां नाल गलबात करते हैं, पहलां कुछ गल्लां कोहेनूर बारे, उदू बाद जिहड़े पशु विक्री वाले है इन्हां बारे पुछांगे। बाई सत श्री अकाल। सत श्री अकाल बाई जी, नाम एक बार दस दिओ जी। बूटा सिंह नाम जी। ठीक है बई, पशु पालन का काम तो पुराना ही होना है, चलो जिमें परिवार हुंदा अपने शौक वाले पासे तो जिमें कोहेनूर झोटा आया चैंपियन बनिया है ना, किहड़े सन तो शुरुआत करती सी? ए बई मेलिया ते जदों जाण लगे उत्थों सानू शौक पै गया सीगा देखना जाके। अच्छा, ते आपणे घरे ही नीली रावी दी मझ सीगी। ठीक है, बहुत चंगी। ते गां उहदी झोटी ते गां उहदों कोहेनूर तैयार कीता। ठीक है। अच्छा, जिहड़ी जानी कोहेनूर दी इह मन्नो वी नानी वी आपणे कोल ही सीगी? नानी आपणे कोल सीगी। ठीक है, किन्ने क दुध वाली सी इहदी नानी? ओह बई जी आम पट्ठा ते उदों इन्ना पता नहीं सी, आपणे दाणा दूणा नहीं पाउंदे सी इन्ना, ते आम ही उह जानी कि 17 पटियाले होर भी मेलियां च पाउंदे रहे? सारे मेलियां च। ठीक है, तोरदी बाई इधर नूं दोस्तो, एक कोहेनूर आ 2017 नीली रावी चैंपियन, माँ बाई दे कोल अज भी हैगी है, 20 किलो 300 ग्राम का रिकॉर्ड है। तो नानी ये दी बाई दसदा भी 22-23 किलो दुध तो दिंदी रही है आम पठियां ते, पहला जिहड़ी वो मझ पुरानी सी उहदी गां धी दे पेटों इह पैदा होया बाबर वन जिहड़ा बाई दर्शन धन्ना शहीद वाला उन्हां कोल जिहड़ा झोटा सी उहदा बच्चा है। बस ठीक है बाई मोड़ लो। सो ये कोहेनूर तुसीं देख रहे हो दोस्तों नीली रावी नसल दे विच झोटा सीमन सट्रा इन्हां कोल मिलदे आ तैयार है। 2017 दा ये जिहड़ा विनर है, नाल ही इहदी माँ जिहड़ी तुहानूं उह थोड़ा जिहा पशु ज़्यादा बाई कोल उस पासे खड़ी है, तुहानूं इसे तरह दिखा देना। 20 किलो 300 ग्राम का रिकॉर्ड जिहड़ा उह चवाई दा इहदा होया विआ। सामने मझ जिहड़ी तुसीं देख रहे हो दोस्तों इह कोहेनूर झोटे की माँ है। सो माँ भी बाई दे कोल है इस झोटे की, तो इहदी एक धी भी बाई कोल हैगी, वह भी थोनों वीडियो दे विच दिखा दिंदे आ। उदू बाद जिहड़े विकरी वाले पशु है उन्हां बारे आपां गल्लां बातां करांगे। सामने जिहड़ी झोटी देख रहे हो इस झोटे की धी है बई, जिहड़ी ये सामने झोटी बाई हिला रहा नाल ना, इहदी धी? हाँ जी, इहदी धी आ जी। इह रसाल सिंह वलटोए वाले चैनल उत्ते वीडियो उन्होंने पईआं, तुसीं देख सकदे हो उन्हां दी मझ दी गां धी
ਪਿਓ ਵਾਲੇ ਪੱਖ ਤੋਂ ਤੁਸੀਂ ਇਹਨੂੰ ਕੋਹਿਨੂਰ ਨੂੰ ਦੇਖ ਹੀ ਰਹੇ ਹੋ, ਇਹ ਦਿੱਤੀ ਆ। ਜਿਹੜੇ ਅੱਜ ਪਸ਼ੂ ਬਾਈ ਵਿਕਾਊ ਕੀਤੇ ਆ, ਇਹਨਾਂ ਦੇ ਵਿੱਚੋਂ ਜਿਹੜੀ ਪਹਿਲੇ ਨੰਬਰ ਤੇ ਪਰਾਂ ਮੱਝ ਖੜੀ ਆ, ਵੱਡੀ ਮੱਝ, ਕਿੰਨਵਾਂ ਸੂਆ ਸੁਣਦੀ ਆ? ਇਹ ਪੰਜਵਾਂ ਸੂਆ ਸੁਣਦੀ ਆ। ਪੰਜਵਾਂ ਸੂਆ ਸੁਣਾ, ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ? ਇਹਦਾ ਘਰੇ ਜਿਵੇਂ ਮੰਨ ਲਓ ਵੀ 23, 22, 23, 22, 23, ਠੀਕ ਹੈ। ਤੇ ਕਿਸੇ ਮੇਲੇ ਚ ਵੀ ਪਾਈ ਸੀ? ਹਾਂਜੀ, ਪਟਾਲੇ ਲੈ ਕੇ ਗਏ ਸੀ ਮੇਲੇ ਤੇ, ਜਿਹੜਾ ਹੁਣ ਪਟਾਲੇ ਹੋ ਕੇ ਹਟਿਆ। ਹਾਂਜੀ, ਉੱਥੇ ਕਿੰਨਾ ਦੁੱਧ ਰਿਕਾਰਡ ਕਰਾਇਆ? ਉੱਥੇ 21 ਕਿਲੋ ਕਰਾਇਆ ਜੀ। 21 ਕਿਲੋ? ਹਾਂਜੀ, ਠੀਕ ਹੈ। ਕੁਛ ਮੇਰੇ ਖਿਆਲ ਚ ਉੱਥੇ ਤੁਸੀਂ ਦੱਸ ਰਹੇ ਸੀ ਜਿਵੇਂ ਦੁੱਧ ਡੁੱਲ ਗਿਆ ਸੀ ਕੁਛ? ਹਾਂਜੀ ਹਾਂਜੀ, ਮੈਂ ਡਰ ਗਈ ਸੀ ਕਿ ਜਿਵੇਂ ਉੱਥੇ ਊਠ ਸੀਗੇ ਤੇ ਬੱਕਰੀਆਂ ਸੀਗੀਆਂ। ਅੱਛਾ, ਉਹਨਾਂ ਤੋਂ ਡਰ ਗਈ ਸੀ ਤੇ ਡੁੱਲ ਗਿਆ ਸੀ 2.5 ਕਿਲੋ ਦੁੱਧ, 2 ਕਿਲੋ ਅੰਦਾਜ਼ਾ। ਅੰਦਾਜ਼ਾ ਯਾਨੀ 2 ਕਿਲੋ, ਇਹਦਾ 23 ਕਿਲੋ ਦੁੱਧ ਵਾਲੀ ਯਾਨੀ ਮੰਨ ਕੇ ਚੱਲੀਏ ਵੀ ਮੱਝ ਹੈਗੀ ਆ, ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ? ਇਹ 23 ਤਰੀਕ ਨੂੰ ਦਿਨ ਪੂਰੇ ਹੋਣੇ ਜੀ। 23 ਤਰੀਕ ਨੂੰ ਕੋਈ ਸੀਮਨ ਦਾ ਪਤਾ ਹੋਵੇ ਜਿਹੜਾ ਇਹਦੇ ਲੱਗਾ? ਹਾਂਜੀ। ਕਿਹੜਾ ਲਾਇਆ? ਕੋਹੇਨੂਰ ਦਾ ਹੀ ਆ, ਠੀਕ ਹੈ। ਰੇਟ ਇਹਦਾ ਕੀ ਸੋਚਿਆ? ਰੇਟ ਕੋਈ ਫੋਨ ਤੇ ਕਰ ਲਾ, ਫੋਨ ਤੇ ਦੱਸਾਂ, ਭੈਣ ਭਰਾ ਲੈ ਜਾਣਾ, ਠੀਕ ਹੈ। ਖੋਲੀ ਵੀਰੇ ਮੱਝ ਨੂੰ, ਦੋਸਤੋ ਸਿੰਘਾਂ ਵੱਲੋਂ ਜ਼ਰੂਰ ਦੇਖ ਲਓ, ਸਿੰਘ ਖੁੱਲੇ ਆ, ਸਿੰਘ ਬੇਕਾਰ ਹੈ, ਪਰ ਜੇ ਢਾਂਚਾ ਦੇਖਦੇ ਆ ਤਾਂ ਉਹ ਵੀ ਸੋਹਣਾ। ਦਰਮਿਆਨੇ ਕੱਦ ਕਾਠ ਚ ਪੂਰੀ ਭਾਰੀ ਮੱਝ, ਗ੍ਰੇਡਡ ਮੱਝਾਂ ਦੀ ਕੈਟਾਗਰੀ ਦੇ ਵਿੱਚ 21 ਕਿਲੋ ਰਿਕਾਰਡ ਕਰਾਤਾ ਸੀ। ਤੇ ਬਾਈ ਦੇ ਘਰੇ ਉਦੋਂ ਫੰਕਸ਼ਨ ਸੀ, ਸ਼ਾਇਦ ਬਾਈ ਰਸਾਲ ਸਿੰਘ ਦਾ ਭਤੀਜਾ ਜਿਹੜਾ ਸੁੱਖ ਦਿਆਲ ਹੈ, ਉਹਨੇ ਮਿਲਕਿੰਗ ਕੀਤੀ ਸੀ ਇਸ ਮੱਝ ਦੀ ਉਸ ਮੇਲੇ ਦੇ ਵਿੱਚ 2020, ਜਿਹੜਾ ਬਟਾਲੇ ਹੋ ਕੇ ਹਟਿਆ। 2 ਕਿਲੋ ਦੁੱਧ ਮੱਝ ਡਰ ਕੇ ਜਿਹੜਾ ਉਹ ਡਲਾ ਗਈ ਸੀ, ਫਿਰ ਵੀ 21 ਕਿਲੋ ਦੁੱਧ ਉੱਥੇ ਰਿਕਾਰਡ ਹੋ ਗਿਆ ਸੀ। ਹਵਾਨਾ ਦੱਸਦਾ ਦੋਸਤੋ ਮੱਝ ਦਾ ਹਵਾਨਾ, ਜੇ ਤੁਸੀਂ ਦੇਖੋ ਤਾਂ ਕਰਮ ਵਾਲੀ ਨੇ ਪੰਡਾਂ ਵੱਧੀਆਂ, ਏਡੇ ਹਵਾਨੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਗ੍ਰੇਡਡ ਮੱਝ, ਇਹਦੇ ਬਾਰੇ ਮੇਰੇ ਖਿਆਲ 'ਚ ਦੱਸਣ ਦੀ ਲੋੜ ਨਹੀਂ ਗੀ ਵੀ ਦੁੱਧ ਇਹਨੇ ਕਿੰਨਾ ਦਿੱਤਾ ਹੋਊ, ਜਾਂ ਕਿਸੇ ਵੀਰ ਨੂੰ ਕੋਈ ਸ਼ੱਕ ਨਹੀਂ ਰਹਿਣਾ ਚਾਹੀਦਾ ਵੀ ਇਹ ਕਿੰਨਾ ਕੁ ਦੁੱਧ ਦੇ ਸਕਦੀ ਹੈ। ਬਹੁਤ ਵੱਡੇ ਹਵਾਨੇ ਦੀ ਮੱਝ ਹੈ, ਬਾ ਮੋੜ ਲਾ ਬਈ। ਦਰਮਿਆਨੇ ਕੱਦ ਕਾਠ 'ਚ ਦੋਸਤੋ ਚੰਗੇ ਦੁੱਧ ਵਾਲੀ ਮੱਝ, ਜੇ ਕੋਈ ਵੀਰ ਖਰੀਦਣੀ ਚਾਹੁੰਦਾ ਕਾਲ ਕਰਕੇ ਰੇਟ ਕਨਫਰਮ ਕਰ ਲਿਓ, ਜੇ ਜਿਹਨੂੰ ਪਸੰਦ ਆਊਗੀ ਸੌਦਾ ਉਹਦਾ ਹੋ ਜਾਊਗਾ। ਬਹੁਤ ਸੋਹਣੇ ਥਾਨ ਅਤੇ ਹਵਾਨੇ ਦਾ ਤਾਂ ਕੋਈ ਅੰਤ ਨਹੀਂ, ਗ੍ਰੇਡਡ ਮੱਝਾਂ 'ਚ ਆਉਂਦੀ ਹੈ। 21 ਕਿਲੋ ਮੇਲੇ ਦਾ ਰਿਕਾਰਡ ਹੈ ਦੋਸਤੋ, ਘਰੇ 23-24 ਕਿਲੋ ਦੁੱਧ ਮੱਝ ਦਿੰਦੀ ਹੈ। HF ਗਾਵਾਂ ਨਾਲੋਂ ਵੱਡਾ ਹਵਾਨਾ ਇਹਦਾ, ਉਹ ਤੁਸੀਂ ਵੀਡੀਓ ਦੇ ਵਿੱਚ ਕਲੀਅਰ ਦੇਖ ਹੀ ਰਹੇ ਹੋ, ਮੇਰੇ ਖਿਆਲ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ। ਬਹੁਤ ਘੱਟ ਮੱਝਾਂ ਤੁਹਾਨੂੰ ਏਡੇ ਹਵਾਨੇ ਦੀਆਂ ਦੇਖਣ ਨੂੰ ਮਿਲਣਗੀਆਂ। ਅੱਗੇ ਇੱਕ ਹੋਰ ਝੋਟੀ ਬਾਈ ਨੇ ਵਿਕਾਊ ਕੀਤੀ ਹੈ, ਜਿਹੜੀ ਇਹ 2 ਨੰਬਰ 'ਤੇ ਝੋਟੀ ਵਿਕਾਊ ਹੈ ਜੀ, ਇਹਦਾ ਸੂਆ? ਇਹਦਾ ਦੂਜਾ ਸੂਆ ਜੀ। ਦੂਜਾ ਸੂਆ, ਇਹਦਾ ਰਿਕਾਰਡ ਪਹਿਲੇ ਸੂਏ ਦਾ? ਇਹਦਾ 14 ਕਿਲੋ ਦੁੱਧ ਦਿੱਤਾ ਜੀ, 14, 14.5। ਇਹ ਤਾਂ ਘਰੇ ਚੋ ਹੀ ਹੋਣੀ ਆ? ਹਾਂਜੀ ਹਾਂਜੀ, ਠੀਕ ਹੈ। ਇਹ ਹੁਣ ਕਿਹੜੇ ਸਾਨ ਤੋਂ ਗੱਬਣਾ ਹੈ? ਇਹ ਤਾਂ ਵੈਸੇ ਸਰਕਾਰੀ ਤੋਂ ਕਰਵਾਈ ਸੀ ਡਾਕਟਰ, ਠੀਕ ਹੈ, ਨਹੀਂ ਸੀ ਕਰੇ। ਅੱਛਾ, ਕਿੰਨੇ ਕੁ ਦਿਨ ਲੈਂਦੀ ਹੈ ਜੀ? ਇਹ ਸੂਈ ਹੋਈ ਹੈ ਜੀ ਮੱਝ। ਅੱਛਾ, ਸੂਈ ਹੋਈ ਹੈ। ਹਾਂਜੀ, ਸੂਈ ਹੋਈ, ਠੀਕ ਹੈ। ਅੱਛਾ, ਇਹਦਾ ਦੁੱਧ ਹੁਣ ਕਿੰਨਾ ਤਿਆਰ ਹੈ? ਇਹਦਾ ਹੈਗਾ ਜੀ 9-10 ਕਿਲੋ ਫਲਾ, 5 ਦਿਨਾਂ ਦੀ ਸੂਈ ਹੈ। ਬੱਚਾ ਕੀ ਦਿੱਤਾ ਇਹਨੇ? ਕੱਟਾ ਜੀ, ਠੀਕ ਹੈ। ਲਿਆਈ ਬਾਈ ਦੋਸਤੋ ਦੂਜਾ ਸੂਆ, ਗ੍ਰੇਡਡ ਮੱਝ ਹੀ ਇਹ ਹੈ। ਦੁੱਧ 9-10 ਕਿਲੋ ਇਸ ਟਾਈਮ ਤਿਆਰ ਹੈ ਅਤੇ ਸੂਈ ਨੂੰ 5 ਦਿਨ ਹੋਏ ਆ। ਢਾਂਚਾ ਇਹਦਾ ਵੀ ਚੰਗਾ, ਮੱਝ ਦੁੱਧ ਇਹ ਵੀ ਚੰਗਾ ਦੇਊਗੀ। ਪਹਿਲੇ ਸੂਏ 14-14.5 ਕਿਲੋ ਬਾਈ ਦੱਸਦਾ ਇਹਨੇ ਦਿੱਤਾ ਹੈ ਦੁੱਧ। ਉਮੀਦ ਹੈ ਕਿ ਵੱਧ ਜੂਗੀ ਦੁੱਧ ਨੂੰ, ਕਿਉਂਕਿ ਅਜੇ 5 ਕੁ ਦਿਨਾਂ ਦੀ ਸੂਈ ਆ ਤਾਂ ਬੌਲੇ ਦੇ ਵਿੱਚ। ਵੀਡੀਓ ਦਾ ਟਾਈਮ ਵੀ ਦੋਸਤੋ 12 ਦੇ ਆਸ ਪਾਸ ਦਾ ਹੈ, 12:30 ਦਾ ਟਾਈਮ ਹੋਊਗਾ। ਹਵਾਨਾ ਉਸ ਹਿਸਾਬ 'ਤੇ ਦੇਖ ਲਓ ਜੇ, ਬਹੁਤ ਵੱਡਾ ਹਵਾਨਾ ਇਹਨੇ ਵੀ ਤਿਆਰ ਕੀਤਾ, ਜੇ ਉੱਤੋਂ ਢਾਂਚਾ ਦੇਖਦੇ ਹੋ ਉਹ ਵੀ ਸੋਹਣਾ ਹੈ। ਗ੍ਰੇਡਡ ਮੱਝਾਂ 'ਚ ਆਉਂਦੀ ਥੋੜ੍ਹੀ ਜਿਹੀ ਤੱਕ ਹਵਾਨੇ ਦੀ, ਅੱਗੇ ਨੂੰ ਵੱਧ ਦਿਖਾਉਂਦੀ ਆ, ਪਿੱਛੇ ਨੂੰ ਵੀ ਹਵਾਨਾ ਆਉਂਦੀ, ਉਹ ਤੁਰਦੀ ਉਦੋਂ ਖੁੱਲ੍ਹਾ ਦਿਖਾਉਂਦੀ ਆ। ਬਾ ਮੋੜ ਲਾ ਬਾਈ, ਕਮਾਲ ਆ, ਸੋਹਣੇ ਸਿੰਘਾਂ ਦੀ ਹੈ, ਚੰਗੇ ਢਾਂਚੇ ਦੀ ਹੈ। ਹਵਾਨਾ ਥੋੜ੍ਹਾ ਜਿਹਾ ਅਗਲੇ ਪਾਸੇ ਜ਼ਿਆਦਾ ਦਿਖਾਉਂਦੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਪਰ ਜੇ ਪਿੱਛੇ ਨੂੰ ਵੀ ਹਵਾਨਾ ਦੇਖਦੇ ਹਾਂ ਤਾਂ ਸੋਹਣਾ ਹਵਾਨਾ। ਪਹਿਲੇ ਸੂਏ 14 ਕਿਲੋ ਤੋਂ ਉੱਤੇ ਦੁੱਧ ਬਾਈ ਦੱਸਦਾ ਇਹਦਾ ਚੋਇਆ, ਬੱਚਾ ਕੱਟਾ ਅਤੇ 5 ਦਿਨਾਂ ਦੀ ਸੂਈ ਆ। ਅੱਗੇ ਇੱਕ ਹੋਰ ਤੁਹਾਨੂੰ ਨਗੀਨਾ ਦੋਸਤੋ ਗ੍ਰੇਡਡ ਮੱਝਾਂ 'ਚ ਹੀ ਦਿਖਾ ਦੇਣਾ। ਨਗੀਨਾ ਇਸ ਲਈ ਕਹਿਤਾ ਕਿਉਂਕਿ ਇਹਦਾ ਵੀ ਥਣ ਹਵਾਨਾ ਜੇ ਦੇਖੋਗੇ ਤਾਂ ਤੁਹਾਡੇ ਪਸੰਦ ਆਊਗਾ। ਜਿਹੜੀ ਇਹ 3 ਨੰਬਰ 'ਤੇ ਮੱਝ ਆ ਬਾਈ ਝੋਟੀ, ਕਿੰਨਵਾਂ ਸੂਆ ਸੁਣਦੀ ਹੈ? ਇਹ ਦੂਜਾ ਸੂਆ ਸੁਣਦੀ ਹੈ ਜੀ। ਕਿੰਨੇ ਕੁ ਦਿਨ ਲਊਗੀ? ਲਾਜੀ 2-3 ਦਿਨ ਹੀ ਲਊਗਾ ਜੀ। 2-3 ਦਿਨ ਹੀ ਲਊ, ਠੀਕ ਹੈ। ਇਹਦਾ ਦੁੱਧ ਦਾ ਕੀ ਰਿਕਾਰਡ ਪਹਿਲੇ ਸੂਏ ਦਾ? ਇਹਦਾ 15 ਕਿਲੋ ਰਿਕਾਰਡ ਹੈ, ਪਹਿਲੇ ਸੂਏ 15 ਕਿਲੋ ਦਿੱਤਾ, ਠੀਕ ਹੈ। ਇਹਦੇ ਕੋਲ ਸੀਮਨ ਦਾ ਪਤਾ ਕਿਹੜਾ ਲੱਗਾ? ਇਹਦੇ ਨਹੀਂ, ਨਹੀਂ ਧਿਆਨ, ਇਹ ਖਰੀਦੀ ਆ ਆਪਣੀ, ਖਰੀਦੀ ਹੈ, ਠੀਕ ਹੈ। ਰੇਟ ਇਹਦਾ ਫੋਨ 'ਤੇ ਹੋਊ? ਹਾਂਜੀ, ਫੋਨ 'ਤੇ। ਖੋਲ੍ਹਣੀ ਵੀਰੇ ਨੂੰ ਵੀ ਦੱਸੋ, ਦੂਜਾ ਸੂਆ ਅਤੇ ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ। ਹਵਾਨਾ ਦੇਖਿਓ ਜੇ ਜਦੋਂ ਤੁਰੂਗੀ, ਵੈਤ ਸੋਹਣਾ, ਚੰਗਾ ਕੱਦ ਹੈ, ਵੇਲ ਵੀ ਚੰਗੀ ਹੈ। ਮੇਨ ਹਮੇਸ਼ਾ ਜਿਹੜਾ ਪਸ਼ੂ ਦੇਖਿਆ ਜਾਂਦਾ ਉਹ ਦੁੱਧ ਵਾਲੇ ਪੱਖ ਤੋਂ ਦੇਖਿਆ ਜਾਣਾ ਹੁੰਦਾ,
ਤੇ ਗੱਭਣ ਪਸ਼ੂ ਦਾ ਪਤਾ ਲੱਗਣਾ ਹੁੰਦਾ ਉਹਦੇ ਥਾਣ ਹਵਾਨੇ ਤੋਂ। ਦੇਖਣ ਵਾਲੇ ਥਾਣ ਹੈ ਤੇ ਬਹੁਤ ਸੋਹਣਾ ਹਵਾਨਾ ਹੈ। ਅਗਲੇ ਥਾਣਾਂ ਦੇ ਵਿੱਚ ਜੇ ਬਿੱਥੀ ਦੇਖੀਏ ਤਾਂ ਉਹ ਵੀ ਬਹੁਤ, ਪਿਛਲੇ ਥਾਣਾਂ 'ਚ ਬਿੱਥੀ ਦੇਖਦੇ ਹੋ ਉਹ ਵੀ ਬਹੁਤ, ਅਤੇ ਥਣ ਦਾ ਸਾਇਜ਼ ਤਾਂ ਦੋਸਤੋ ਇਹਦਾ ਮੇਰੇ ਖਿਆਲ 'ਚ ਬਹੁਤ ਘੱਟ ਮੱਝਾਂ ਦੇ ਇੱਦਾਂ ਦਾ ਥਣ ਲੱਗੂਗਾ ਜਿਹੜਾ ਇਹਦੇ ਥਣ ਲੱਗਾ। ਸੂਣ ਦੇ ਨੇੜ ਆ, ਬਹੁਤ ਸੋਹਣੀ ਤਿਆਰ ਹੋਈ ਵੀ ਹੈ। ਜੇ ਕੋਈ ਵੀਰ ਪਸੰਦ ਕਰੇ ਤਾਂ ਕਾਲ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਹੈ। ਪਹਿਲਾਂ ਵੀ ਦੱਸਿਆ ਦੋਸਤੋ ਤੁਹਾਨੂੰ ਵੀ ਪਸ਼ੂ ਜਿਹੜੇ ਆ ਉਹ ਰੇਟ ਇਹਨਾਂ ਦਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਚੰਗੀਆਂ ਤਿਆਰ ਹੋਈਆਂ ਵੀਆਂ ਝੋਟੀਆਂ, ਚੰਗੀਆਂ ਤਿਆਰ ਹੋਈਆਂ ਵੀਆਂ ਮੱਝਾਂ ਇਹ ਥਣ ਹਵਾਨੇ ਵਾਲੇ ਪੱਖ ਤੋਂ ਬਹੁਤ ਸੋਹਣੀਆਂ। ਇੱਕ ਵਾਰ ਫਿਰ ਤੁਹਾਨੂੰ ਤੋਰ ਕੇ ਦਿਖਾਉਣੀ ਕਿਉਂਕਿ ਸੋਹਣੀ ਤਿਆਰ ਹੋਈ ਵੀ ਝੋਟੀ ਹੈ। ਥਣ ਦਾ ਸਾਇਜ਼ ਵੀ ਦੋਸਤੋ ਦੇਖਣ ਵਾਲਾ ਕਮਾਲ ਦੀ ਚੀਜ਼ ਹੈ। ਇਹ ਬੱਚੇ ਨੀਲੀ ਰਾਵੀ 'ਚ ਵੀ ਦੇਊਗੀ, ਗ੍ਰੇਡਡ ਮੱਝ ਹੈ। ਜਿਹੜਾ ਵੀਰ ਖਰੀਦੂਗਾ ਆਪਦੀ ਪਸੰਦ ਦੇ ਹਿਸਾਬ 'ਤੇ ਸੀਮਨ ਲਵਾ ਲਿਓ। ਥਣ ਦੋਸਤੋ ਦੇਖੋ ਇਹਦੇ ਕਿੱਦਾਂ ਦੇ ਤਿਆਰ ਹੈ। ਇਹ ਮੱਝਾਂ ਦੁੱਧ ਵਾਲੀਆਂ ਹੁੰਦੀਆਂ, ਅਤੇ ਆਮ ਵੀਰ ਜੇ ਕੋਈ ਵੀਰ ਦੁੱਧ ਵਾਸਤੇ ਪਸ਼ੂ ਰੱਖਣਾ ਚਾਹੁੰਦਾ, ਬੇਸ਼ੱਕ ਉਹ ਨਸਲ ਨੂੰ ਬਹੁਤਾ ਧਿਆਨ 'ਚ ਨਾ ਰੱਖੇ, ਪਰ ਇਸ ਤਰ੍ਹਾਂ ਦੀਆਂ ਮੱਝਾਂ ਖਰੀਦੋ, ਲੈ ਚੱਲ ਬਾਈ, ਜਿਹੜੀਆਂ ਦੁੱਧ ਜ਼ਿਆਦਾ ਦੇਣ। ਦੁੱਧ ਦੇ ਨਾਲ ਹੀ ਆਪਾਂ ਨੂੰ ਆਮ ਵੀਰ ਦਾ ਫਾਇਦਾ ਹੋਣਾ। ਜਿਹਨੇ ਮੇਲਿਆਂ 'ਚ ਪਸ਼ੂ ਲੈ ਕੇ ਜਾਣਾ, ਕੰਪੀਟੀਸ਼ਨ 'ਚ ਲਿਜਾਣਾ, ਉਹਨੂੰ ਬਰੀਡ ਵੱਲ ਬਹੁਤ ਧਿਆਨ ਦੇਣਾ ਪੈਂਦਾ। ਆਮ ਵੀਰ ਜ਼ਰੂਰ ਧਿਆਨ 'ਚ ਰੱਖੋ ਵੀ ਆਪਾਂ ਦੁੱਧ ਜਿਹੜਾ ਉਹ ਇਸ ਹਿਸਾਬ ਤਾਂ ਪਸ਼ੂ ਖਰੀਦੀਏ ਵੀ ਜਿਹੜਾ ਆਪਾਂ ਨੂੰ ਚੰਗਾ ਦੁੱਧ ਜਿਹੜਾ ਉਹ ਦੇਵੇ। ਆਪਾਂ ਗ੍ਰੇਡਰ ਨਾ ਵੇਖੀਏ, ਆਪਾਂ ਦੁੱਧ ਵੇਖੀਏ। ਬਿਲਕੁਲ, ਆਪਾਂ ਗ੍ਰੇਡਰ ਨਾ ਵੇਖੀਏ ਵੀ ਗ੍ਰੇਡਰ ਮੱਝਾਂ ਰੱਖੀਆਂ ਬੂਟੇ ਦੀਆਂ, ਹਾਂ ਦੁੱਧ ਵੇਖਣਾ ਚਾਹੀਦਾ ਵੀ ਦੁੱਧ ਕਿੰਨਾ ਦਿੰਦਾ ਆਪਾਂ। ਬਿਲਕੁਲ, ਇਹ ਗੱਲ ਮੰਨਣੀ ਪਊਗੀ ਦੋਸਤੋ, ਇਹ ਵਾਕਈ ਗੱਲ ਕਲੀਅਰ ਆ। ਬਾਈ ਕੋਲ ਜਿੰਨੇ ਪਸ਼ੂ ਹੈ ਦੁੱਧ ਵਾਲੇ ਪੱਖ ਤੋਂ ਚੰਗੇ ਹੈ, ਅਤੇ ਜੇ ਝੋਟੇ ਵਾਲੇ ਪੱਖ ਤੋਂ ਪਲੱਸ ਪੁਆਇੰਟ ਜਿਹੜਾ ਮੈਨੂੰ ਲੱਗਾ ਉਹ ਇਹ ਹੈ ਵੀ ਬਾਈ ਕੋਲ ਇਹਦੀ ਮਾਂ ਵੀ ਹੈਗੀ ਹੈ, ਇਹਦੀ ਧੀ ਵੀ ਹੈਗੀ ਹੈ। ਇਹ ਵੀ ਖਾਸ ਗੱਲ ਹੈ, ਜੇ ਝੋਟਾ ਚੰਗਾ ਹੋਊਗਾ ਤਾਂ ਉਹਦਾ ਰਿਜ਼ਲਟ ਵੀ ਘਰੇ ਹੀ ਦੇਖਣ ਨੂੰ ਮਿਲ ਜਾਣਾ। ਸੋ ਦੋਸਤੋ ਇਹ ਤਿੰਨ ਨਾਗ ਵਿਕਾਊ ਸੀ, ਤਿੰਨੇ ਦਿਖਾਤੇ ਹੈ। ਜਿਹੜਾ ਪਸ਼ੂ ਪਸੰਦ ਆਵੇ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋ। ਧੰਨਵਾਦ, ਮਿਹਰਬਾਨੀ ਵੀਡੀਓ ਦੇਖਣ ਲਈ।